यहाँ से क्लियर हो गए। अब हमें 735 नंबर पर पड़ेगी एक स्टे और दोनों सेम इको जे पीटर बेल्ट है अलग दा इको बंदे आदे इत्थे आ इत्थे ले के आने यार बॉर्डर ते रात नू ट्रैफिक लगा यार एक तो समझ नहीं आ रहा पर ठंडा के तो बुरा हाल हो गया है अभी चिंता नहीं है छोड़ ले। हाँ जी मित्रों गुड मॉर्निंग गुड नाइट आता था तो सवेर आप सवेर कहता एक तो रट्टा लगा है ना अपना आपा हो गए हैं चलने हैं ट्रिप पे लोड अपने को आ गया कैनेडा पोस्ट का लोड जेड़ा आप जाइदा या टोरेंस कैलिफोर्निया तो उत्थे जावांगे हुण बस आप तैयारी करते सीगे कूलेंट पा के हटे हाँ इत्थे सीगा मैक्स ते कर लिया आ सैटिंग हो गई इहदी पूरी पूरी तो हुण अपने को उतरी मूँह तो बजना ही एक्सट्रा लैके जो भी रखे वह भी पा लीए तो ट्रक हजे स्टार्ट नहीं किया विंडशील्ड वॉशर भी पा दिए तो फिर कोई टेंशन नहीं आ सारा कुछ रेडी है रेडी अजय मैं सामभ थोड़ा जहा समान इतने सामभ मतलब वो नहीं सामभ होया फा पेंदा ही नहीं पाया चाबी रखी आ चलो फिर आप आईए तो ट्रक या ट्रक की सिल्फ मार देव ट्रक गर्म हो गए क्योंकि आप ट्रेलर इतों नहीं चकना ट्रेलर आप चकना कैनेडा पोस्ट तो कैनेडा पोस्ट तो चाह कहेंगे ट्रेलर आ मैं लिया नवा बैग ये थानू दिखाने बाद शॉपिंग की आप तीन दिन चार दिन आप इंजॉय काम कुम कुछ नहीं किया चलो फिर मारिए ट्रक की सेल्फ बाबा जी मेहर रखियो वाहगुरु सतनाम जी सैट आ चलो फिर पालिए कूलेंट वगैरह फिर ट्रक के अंदर जाके मिलते हैं सारा कुछ ओके बोल रहे बैल्ट उदा ही ठीक भी सैट आ सैट आ सारा कुछ सैट आ सैट नो ऑयल लीकिंग मैनीफेस्ट चक्कीए तो निकल गए ट्रक का सारा कुछ पानी धानी चेक कर लिया सारा कुछ ओके रिपोर्टा आ तो निकलिए यार तो खाली है उदा ट्रक ट्रुक है नहीं आप तीन चार दिन बाद कम तो चला तो वीडियो भी अज पाई मैं कोई वीडियो नहीं पाई दो तीन दिन हो गए दिल ही नहीं किया तो दिल की किया मेरा एडिट कर टाइम नहीं लगा यार मैं कि वेला करे है ना मैं उद्दे घर देना बिजी से अपने काम कार से मैनीफेस्ट है नहीं चलो फिर करिए फोन पूछिए की करना की नहीं। हाँ भी मित्रो लो जी आप पहुँच चुके हैं बॉर्डर से रात नू ट्रैफिक लगा यार एक तो समझ नहीं आ रहा पर ओके आ ट्रेलर चक लिया जाके मैं रिक्यूमेंट तो पेपर वर्क इतों प्रिंट करवाया इतने सेगा एक कोई है उतो कराया जाके तो हम टप्पी बॉर्डर से मैंने किन्ना टाइम लग गया मैंने 15 मिनट हो गए खड़े ने तो हजे भी मेरे अगे घटो घट है नहीं 10-5-6 ट्रक है आराम नाल सो टाइम लगेगा तो आप परसों नू सवेरे ला देना लोड आराम ना पहुँच जाएंगे परसों सवेरे ला के चक के तो उसे सो जाएंगे फिर रात में फिर चलेंगे शनिवार सवेर तक वापस आ जाएंगे मतलब जिदा सोचा ये आ अगे पता नहीं की होना की नहीं होना तुहानू पता आप सोची था कभी कुछ है हुंदा तां कुछ होना तो है नहीं एग्जैक्ट सेम बाकी देखते हैं चलो कोई नहीं एंड तक वीडियो देखियो हूँ रात तो थानू कुछ नहीं दिखाने होना सो सवेरे आप घंट घंट चीज़ा दिखावे जो दिन चढ़ जूगा इस वे तो कुछ नहीं होना वो देखो एक आइटम जूम हो जा क्लोज लाइन उत्ते लिखे भी एडा एडा क्लोज पहले क्लोज लाइन च लै गया हूँ फिर मुड़ के लै गया दूजी लेन च पाइन लो जी शैडल पहुँच गए नाइट व्यू देख लो शैडल का बड़ा ही सोहना लगता पाया यार मीह बहुत मिल रहा है रास्ते च सारे मीह मिले इन्ना ज्यादा है ना गंदा हो रहा वैदर वाशिंगटन के पिछे तुम देता होना मीह कि पैंता पाया आ ठंड है कि बुरा हाल हो पाया वाशिंगटन स्कॉटलैंड बॉर्डर से लग गए 72 नंबर एग्जिट पर ट्रक डीजल घट से मैं पवा लीए तो पवा के हूँ आप वेले पाइए कॉफ़ी ले नींद आ रही है यार बहुत ज़्यादा अगर कॉफ़ी कूफी लैके आराम ना चल रहे हैं पर ठंडा बड़ा जैकेट कड़नी पैगी आप ही ला लो सारे तो मतलब ठंडी ठंड है ठंड बहुत हो गई है ठंड ठंड गुड मॉर्निंग उठे चुके हैं आप जाग आ गई आ राती है नींद बहुत हो गई सी मैं सो गया हूँ मैं ऑन ड्यूटी पाई एक बार मैं ट्रक का गेड़ा कट के आया मैं चल ताली बाहर खड़ के वीडियो बना लिया मौसम बड़ा वधिया होया नींद एन घैंट आई दिखा कितने सुत्ता देखो बड़ा पहाड़ आ इतने पार्किंग बनी सी रोड के नाल ही आ उ ला के आराम ना आप सो गए यार
ਕਿਉਂਕਿ ਰਾਤੀ ਇੱਕ ਝੋਕ ਲੱਗੇ ਆਪਾਂ ਨਹੀਂ ਚਲਾਇਆ ਨਾਲ ਹੀ ਆਪਾਂ ਸਾਈਡ 'ਤੇ ਲਾ ਲਿਆ ਉੱਦਾਂ ਵੀ ਇੱਥੋਂ ਪਹੁੰਚ ਜਾਣੀ ਆ ਬਹੁਤ ਉਸ ਹਿਸਾਬ ਨਾਲ ਦਿੱਤਾ ਉਹਦੀ ਕਹਿੰਦੇ ਬੋਰਡਰ 'ਤੇ ਦਿੱਤਾ ਆ ਨਾਲ ਅਤੇ ਆਪਾਂ ਟਰੱਕ ਦੇ ਟ੍ਰੇਲਰ ਦੇ ਨਾਲੇ ਕਰਨੇ ਆ ਐਕਸਲ ਪਿੱਛੇ ਆ ਜਿਹੜੇ ਆ ਇਹਨਾਂ ਨੂੰ ਪਿੱਛੇ ਕਹਿ ਤਾ ਅੱਗੇ ਕਰਨੇ ਆ ਇਹ 41 ਫੁੱਟ ਅਤੇ ਇਹਨੂੰ 40 ਫੁੱਟ 'ਤੇ ਲੈ ਕੇ ਆਉਣਾ ਚਲੋ ਕਰੀਏ ਫਿਰ ਆ ਇੱਥੇ ਆ ਇੱਥੇ ਲੈ ਕੇ ਆਉਣੇ ਆ ਉਹੀ ਤੁਰ ਪਏ ਆਪਾਂ ਨਿਕਲ ਗਏ ਆ ਨੀਂਦਾਂ ਹੋ ਗਈਆਂ ਪੂਰੀਆਂ ਰਾਤੀ ਵੀ ਕਿਤੇ ਨੀਂਦ ਨੇ ਉਹ ਜ਼ੋਰ ਪਾਇਆ ਹਨਾ ਮੈਂ ਕਿਹਾ ਨਾ ਆਪਾਂ ਨਹੀਂ ਚਲਾਉਣਾ ਹੁਣ ਰਿਸਕ ਨਹੀਂ ਲੈਣਾ ਪਰ ਵਧੀਆ ਸੋ ਲਿਆ ਦਿਨ ਵੀ ਚੜ ਗਿਆ ਤੁਹਾਨੂੰ ਅੱਜ ਦੇਣੇ ਦੇਣੇ ਕੁਝ ਦਿਖਾ ਵੀ ਦੇਵਾਂਗੇ ਅਤੇ ਹੁਣ ਆਪਾਂ ਕੀ ਆਉਣਾ ਮਜ਼ੇ ਨਾਲ ਕੱਲ੍ਹ ਨੂੰ ਸਵੇਰੇ ਆਪਾਂ ਲਾ ਲੈਣਾ ਲੋਡ ਆਰਾਮ ਨਾਲ ਇੱਥੇ ਆਉਣਾ ਆਪਣਾ ਲੋਡ ਅਤੇ ਸਵੇਰੇ ਲਾ ਕੇ ਸਲੀਬੰਦੀ ਹੋ ਜਾਣੀ ਉੱਥੇ ਪੂਰੀ ਕਰਕੇ ਅਤੇ ਫਿਰ ਵਾਪਸੀ ਆ ਜਾਓ ਆ ਜਾ ਪੂਰੇ ਲੇਨ ਬੰਦ ਹੋਣ ਵਾਲੀ ਆ ਭਰਾ ਖੜੇ ਪੈਰ ਖੜੇ ਪੈਰ ਕਹਿ ਤਾ ਖੜੇ ਪੈਰ ਮੁੜ ਕੇ ਦੜਾਈ ਲਿਆਉਣਾ ਇੱਧਰ ਨੂੰ ਮੌਸਮ ਦੇਖੋ ਕਿੰਨਾ ਘੱਟ ਰਵਾਇਆ ਰਾਤੀ ਦਾ ਮੈਨੂੰ ਹੈ ਨਾ ਸਾਰੇ ਹੀ ਮੀਂਹ ਮਿਲਿਆ ਸਵੇਰੇ ਵੀ ਮੈਂ ਜਦੋਂ ਉੱਠਿਆ ਸੀਗਾ ਵਿੱਚ ਜੇ ਦੋ ਕੁ ਵਾਰੀ ਬਾਹਰ ਮੀਂਹ ਪੈਂਦਾ ਸੀਗਾ ਪੂਰੇ ਜ਼ੋਰਾਂ ਵਾਲਾ ਮੈਂ ਰਜਾਈ ਲੈ ਕੇ ਮਜ਼ੇ ਨਾਲ ਸੁੱਤਾ ਸੀਗਾ ਵਧੀਆ ਟੈਂਪਰੇਚਰ ਹੋਇਆ ਸੀਗਾ ਸੈੱਟ ਅਤੇ ਅਜੇ ਬ੍ਰੱਸ਼ ਬਰੁਸ਼ ਕੁਛ ਨਹੀਂ ਕੀਤਾ ਮੈਂ ਕਹਿੰਦਾ ਅੱਗੇ ਆਪਾਂ ਲੱਭ 'ਤੇ ਰੁਕਾਂਗੇ ਉੱਥੇ ਜਾ ਕੇ ਬ੍ਰੱਸ਼ ਵਗੈਰਾ ਕਰਕੇ ਫਿਰ ਆਪਣਾ ਦੁੱਧ ਦੁੱਧ ਪੀ ਕੇ ਆਰਾਮ ਨਾਲ ਚਾ ਉੱਡਦੇ ਹੀ ਆਵਾਂਗੇ ਮੌਸਮ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਹੋਇਆ ਆ ਆ ਮੋੜ ਘੇਡ ਜੇ ਆ ਗਏ ਉਹ ਵਾਲੇ ਉਹ ਚੀਮਿਆ ਖੜ ਜਾ ਚੀਮਿਆ ਸੱਚੀ ਚੀਮਾ ਹੀ ਆ ਮਜ਼ਾਕ ਨਹੀਂ ਕਰਦਾ ਚੀਮੇ ਨੇ ਬਾੜਤਾ ਵਿੱਚ ਲਿਆ ਕੇ ਟਰੱਕ ਮੈਨੂੰ ਸਾਈਡ ਨਹੀਂ ਦਿੱਤੀ ਚੀਮੇ ਨੇ ਆਹ ਦੇ ਆ ਗਿਆ ਚੀਮਾ ਖੜ ਜਾ ਚੀਮਿਆ ਚੱਲ ਕੋਈ ਨਹੀਂ ਖੁਸ਼ ਰਵੇ ਆਪਾਂ ਹੌਲੀ ਹੌਲੀ ਕੱਢ ਲਾਂਗੇ ਵਿੰਟਰ ਹੀ ਛਾਇਆ ਪਿਆ ਵਿੰਟਰ ਲੋਡ ਆਪਣੇ ਕੋਲ ਹਲਕਾ ਆ ਸ਼ਾਇਦ ਤੁਹਾਨੂੰ ਮੈਂ ਦੱਸਿਆ ਆ ਅਤੇ ਚੜ੍ਹਾਈਆਂ ਦੇ ਆਪਾਂ ਤਾਂ ਕੋਈ ਟੈਨਸ਼ਨ ਨਹੀਂ ਹੈ ਕਿ ਆਰਾਮ ਨਾਲ ਚੜ੍ਹੀ ਜਾਂਦੇ ਉੜਦੇ ਹੀ ਅਤੇ ਟੈਂਡਮ ਆਪਾਂ ਕਰਦੇ ਆ 40 ਫੁੱਟ ਤੋਂ ਵੀ ਅੱਗੇ ਹੀ ਕਰਦੇ ਮੈਂ ਕੋਈ ਨਹੀਂ ਅਤੇ ਆਓ ਕੇ ਮੁੜ ਕੇ ਟੈਨਸ਼ਨ ਨਹੀਂ ਆਉਣ ਕੋਈ ਯਾਰ ਪਹਿਲਾਂ ਨਹੀਂ ਤਾਂ ਮੈਨੂੰ ਰਸਤੇ ਆ ਹੁਣ ਕਿਉਂਕਿ ਇੱਥੇ ਬਾਰਡਰ ਲਾਈਨ ਆਉਣ ਵਾਲੀ ਆ ਉੱਥੇ ਮੁੜ ਕੇ ਮੈਨੂੰ ਫੇਰ ਕਰਨੇ ਪੈਣੇ ਸੀਗੇ ਅੱਗੇ ਨੂੰ ਆਪਾਂ ਹੁਣ ਹੀ ਕਰਦੇ ਆ ਚੀਮਾ ਬਰੋ ਹੁਣ ਕੀ ਹੋਇਆ ਤੈਨੂੰ ਪਾਸ ਤਾਂ ਇੱਦਾਂ ਕੀਤਾ ਮੈਨੂੰ ਆ ਜਾ ਤੂੰ ਵੀ ਸਿਗਨਲ ਲਾ ਆ ਇਹ ਕਰੂ ਬੇਵਕੂਫੀ ਕੋਈ ਉਹ ਲਾਲ ਟਰੱਕ ਵਾਲਾ ਅਤੇ ਜੱਕ ਗਿਆ ਅੱਜ ਦੇਖਿਆ ਇਹ ਹਰਕਤਾਂ ਤੋਂ ਇਹਨਾਂ ਦੇ ਪਤਾ ਲੱਗ ਜਾਂਦਾ ਆ ਮੈਂ ਇੱਡੀ ਸਾਈਡ ਦਿੱਤੀ ਸੀ ਇੱਥੋਂ ਪੜ ਲੈਂਦਾ ਹਵਾ ਬਹੁਤ ਚੱਲਦੀ ਪਈ ਆ ਲੈ ਮੋਹਰੇ ਫੇਰ ਮੀਂਹ ਆ ਗਿਆ ਇੱਦਾਂ ਤੁਹਾਨੂੰ ਦੇਖਣਾ ਹੁਣ ਦੇਖੋ ਓਏ ਕਿਤਨਾ ਘੈਂਟ ਮੌਸਮ ਹੋਇਆ ਹੈ ਟੂ ਮੱਚ ਨਾਈਸ ਅਤੇ ਆਪਣਾ ਉਹ ਯਾਰ ਮੈਂ ਹੁਣ ਹਜੇ ਸੋਣਾ ਸੀ ਔਰ ਮੈਨੂੰ ਤਾਂ ਨੀਂਦ ਆਈ ਸੀ ਕਹਿੰਦਾ ਘੰਟਾ ਸੋ ਲੈਂਦੇ ਹਾਂ ਪਰ ਨਾ ਮੈਨੂੰ ਆ ਗਿਆ ICBC ਵਾਲਿਆਂ ਦਾ ਫੋਨ ਉਹ ਮੈਂ ਤੁਹਾਨੂੰ ਦੱਸਿਆ ਨਾ ਗੱਡੀ ਅੰਕੂ ਦੇ ਨਾਮ 'ਤੇ ਆ ਜੇ ਮੇਰੇ ਨਾਂ 'ਤੇ ਸੀਗੀ ਅਤੇ ਅਸੀਂ ਕਰਾਈ ਨਹੀਂ ਸੀ ਇੰਸ਼ੋਰੈਂਸ ਚੇਂਜ ਅਤੇ ਉਹਨਾਂ ਦਾ ਫੋਨ ਆ ਗਿਆ ਉਹ ਮੈਨੂੰ ਕਹਿੰਦੇ ਕਿ ਤੂੰ ਇੱਦਾਂ ਇੱਦਾਂ ਉਹਨਾਂ ਨੂੰ ਆਥਰਾਈਜੇਸ਼ਨ ਦੇਣੀ ਚਾਹੁੰਦਾ ਆ ਮੈਂ ਕਿਹਾ ਹਾਂ ਮੈਂ ਕਿਹਾ ਮੈਂ ਤਾਂ ਬਾਹਰ ਕੰਮ 'ਤੇ ਹੁੰਦਾ ਮੈਂ ਕਿਹਾ ਸੋ ਉਹਨਾਂ ਦੀਆਂ ਬਿਲੋਂਗਿੰਗ ਚੀਜ਼ਾਂ ਪਈਆਂ ਗੱਡੀ 'ਚ ਉਹਨਾਂ ਨੇ ਲੈਣੀਆਂ ਆ ਸੋ ਮੈਂ ਕਿਹਾ ਮੈਂ ਉਹਨਾਂ ਨੂੰ ਆਥਰਾਈਜੇਸ਼ਨ ਦਿੰਦਾ ਆ ਕਿ ਉਹਨਾਂ ਦੇਖ ਆਉਣ ਦੋ ਗੱਡੀ ਹੈ ਨਾ ਕਹਿੰਦੇ ਠੀਕ ਆ ਅਤੇ ਹੁਣ ਫਿਰ ਜਾਊਗੇ ਅੰਕੂ ਹੋਣੀ ਗੱਡੀ ਦੇਖਣ ਅਜੇ ਪਹਿਲਾਂ ਅਪੁਆਇੰਟਮੈਂਟ ਬਣਾਉਣੀ ਪੈਣੀ ਆ ਇਹ ਵੀ ਚੱਕਰ ਆ ਉੱਥੇ ਦਾ ਬੜਾ ਪੰਗਾ ਪਿਆ ਯਾਰ ਸਾਡੀ ਗੱਡੀ ਦਾ ਵੈਸੇ ਅੱਜ 15 ਕੁ ਦਿਨ ਹੋ ਗਏ ਆ ਅੰਕੂ ਅੱਧਾ ਸੈੱਟ ਆ ਗੱਡੀ ਦਾ ਜੇ ਕੁਛ ਨਹੀਂ ਸਾਨੂੰ ਦੱਸ ਰਹੇ ਅੱਜ ਆਇਆ ਫੋਨ ਹਫ਼ਤੇ ਡੇਢ ਹਫ਼ਤੇ ਬਾਅਦ ਐਡਵਾਈਜ਼ਰ ਦਾ ਪਰ ਨਾਈਸ ਸੀਗੀ ਜਿਹੜੀ ਐਡਵਾਈਜ਼ਰ ਸੀ ਜਿਹੜਾ ਉਸ ਤੋਂ ਪਹਿਲਾਂ ਮੈਨੂੰ ਸ਼ਿਕਾਗੋ ਕਾਲ ਆਈ ਸੀਗੀ ਉਹ ਬੜਾ ਮਤਲਬ ਰੂਡ ਬੋਲਦੀ ਸੀਗੀ ਪਰ ਆਪਾਂ ਨੂੰ ਆਪਣੇ ਕੰਮ ਨਾਲ ਮਤਲਬ ਸੀ ਆਪਾਂ ਆਪਣਾ ਕੰਮ ਕਢਵਾ ਲਿਆ ਉਹਦੇ ਕੋਲੋਂ ਪਿਆਰ ਨਾਲ ਗੱਲ ਕਰਕੇ ਓਏ ਓਏ ਉਹ ਵੈਲੀ ਮੀਂਹ ਪੈਂਦਾ ਪਿਆ ਦੇਖੋ ਲੈ ਰਾਈਟ ਹੈਂਡ ਸਾਈਡ 'ਤੇ ਕਿੰਨਾ ਮੀਂਹ ਪੈ ਰਿਹਾ ਅੱਗੇ ਵੀ ਪੈ ਰਿਹਾ ਮੀਂਹ ਦਾ ਬਹੁਤ ਸਾਰਾ ਆਹ ਮਰੂਤੀ ਜਾਂਦੀ ਮਰੂਤੀ ਨਹੀਂ ਹੈਗੀ ਟੋਇਟਾ ਟੈਸਲ
ਐਂਟੀਕ ਪੀਸ ਆ। ਟੱਪ ਲਈ ਆ ਜਿਹੜੀ ਓਰੀਗਨ ਦੀ ਲਾਸਟ ਸਕੇਲ ਪੈਂਦੀ ਆ ਉਹ ਟੱਪ ਲਈ। ਹੁਣ ਬੱਸ ਅੱਗੇ ਆਪਾਂ ਸਿੱਧੇ ਹੀ ਜਾਣਾ। ਮੌਸਮ ਦੇਖੋ ਕਿੰਨਾ ਘੈਂਟ ਹੋਇਆ ਯਾਰ, ਸੱਚੀ ਬਹੁਤ ਪਿਆਰਾ ਲੱਗ ਰਿਹਾ ਆ, ਟੂ ਮੱਚ ਨਾਈਸ। ਸਾਰੇ ਬੱਦਲ ਹੀ ਬੱਦਲ ਆ, ਸਾਰਾ ਹੈ ਨਾ ਸਨੋ ਵਾਲਾ ਏਰੀਆ ਇੱਥੇ, ਹੁਣ ਕਦੀ ਵੀ ਸਨੋ ਪੈ ਸਕਦੀ ਆ ਆਉਣ ਵਾਲੇ ਟਾਈਮ 'ਚ। ਅਤੇ ਉੱਪਰ ਦੇ ਪਹਾੜਾਂ 'ਚ ਮੇਰੇ ਹਿਸਾਬ ਨਾਲ ਪੈ ਪੂਗਾ ਹੀ ਹੋਣੀ ਆ ਸਨੋ, ਜਿਹੜੇ ਦੇਖਦੇ ਨਹੀਂ ਪਏ ਆ ਪਿੱਛੇ ਆ। ਅਤੇ ਆਪਾਂ ਬਸ ਆਪਣਾ ਰਹਿ ਗਿਆ 12 ਮੀਲਾਂ ਰਹਿ ਗਿਆ, ਆਪਾਂ ਉੱਥੇ ਵੜ ਜਾਣਾ ਆ, ਕੈਲੀਫੋਰਨੀਆ ਦੀ ਸਟੇਟ ਲਾਈਨ ਟੱਪ ਲੈਣੀ ਆ, ਸਟੇਟ ਲਾਈਨ ਆਉਣ ਵਾਲੀ ਆ। ਉੱਥੇ ਕਿਤੇ ਰੁਕਦੇ ਹਾਂ, ਬਰੱਸ਼ ਵਗੈਰਾ ਕਰਦੇ ਹਾਂ, ਖਾਂਦੇ ਪੀਂਦੇ ਹਾਂ ਨਜ਼ਾਰੇ ਨਾਲ। ਲਓ ਜੀ ਵੈਲਕਮ ਟੂ ਕੈਲੀਫੋਰਨੀਆ ਹੋ ਗਿਆ, ਜੋ ਤੁਹਾਨੂੰ ਪਹਿਲੀ ਵਾਰੀ ਦਿਖਾਇਆ, ਹਰ ਵਾਰੀ ਰਹਿ ਜਾਂਦਾ ਆ। ਹੁਣ ਨਾਲੇ ਮੌਸਮ ਵੀ ਚੇਂਜ ਹੋ ਗਿਆ, ਧੁੱਪ ਜੀ ਨਿਕਲਿਆ ਸੀ ਅੱਗੇ ਤਾਂ ਹੈ ਨਾ, ਮਤਲਬ ਬੱਦਲ ਜਿਹੇ ਹੀ ਸੀਗੇ, ਹੁਣ ਥੋੜ੍ਹਾ ਜਿਹਾ ਵੈਦਰ ਚੇਂਜ ਹੋ ਗਿਆ। ਅੱਗੇ ਦੇਖੋ ਕਿੰਨਾ ਸੋਹਣਾ ਲੱਗਦਾ ਹੁਣ, ਕਿਉਂਕਿ ਮੀਂਹ ਮੂੰਹ ਪੈਂਦੇ ਆ ਆਰਾਮ ਨਾਲ, ਨਾ ਕੋਈ ਧੂੰਆਂ ਆ ਨਾ ਕੁਛ ਆ। ਅਤੇ ਹੁਣ ਨਜ਼ਾਰੇ ਨਾਲ ਆਪਾਂ ਥੱਲੇ ਨੂੰ ਜਾਣਾ ਆ, ਕਰੂਜ਼ ਲਾ ਲੈਣਾ 64 ਜਾਂ 63 'ਤੇ, ਦਿਲ ਕੀਤਾ ਉੱਪਰ ਦਿਲ ਕੀਤਾ ਥੱਲੇ। ਅਤੇ ਜਾਂ ਫਿਰ ਕੋਈ ਟਰੱਕ ਟਰੁੱਕ ਦੇ ਅਤੇ ਪਿੱਛੇ ਪਿੱਛੇ ਚੱਲਦੇ ਆ। ਮੇਰਾ ਲੋਡ ਹਲਕਾ, ਮੈਂ ਤਾਂ ਥੱਲੇ ਨੂੰ ਦੌੜਾ ਜਾਂਦਾ ਇੰਜਣ ਬ੍ਰੇਕ 'ਤੇ, ਆਪਾਂ ਤਾਂ ਕੋਈ ਟੈਨਸ਼ਨ ਨਹੀਂ। ਜਿਹੜੇ ਭਾਰੇ ਲੋਡ ਵਾਲੇ ਉਹਨਾਂ ਦਾ ਥੱਲੇ ਨੂੰ ਜਾਣ ਵੇਲੇ ਸੋਚਣਾ ਪੈਂਦਾ ਹੈ। ਇੱਥੇ ਇੱਕ ਬੱਦਲ ਹੈ ਨਾ, ਇੱਧਰ ਰਾਈਟ ਹੈਂਡ ਸਾਈਡ 'ਤੇ ਨਿੱਕਾ ਜਿਹਾ ਬੱਦਲ ਸੀਗਾ, ਉੱਥੇ ਮੀਂਹ ਪੈ ਰਿਹਾ ਸੀ ਕਿੰਨਾ ਹੀ ਸਾਰਾ। ਮੌਸਮ ਬਹੁਤ ਡਿਫਰੈਂਟ ਹੋ ਗਿਆ, ਬਹੁਤ ਚੇਂਜ ਹੋ ਗਿਆ ਆ। ਕਿਆ ਵਿਊ ਆ ਰਿਹਾ ਯਾਰ, ਅਲਟੀਮੇਟ ਬਹੁਤ ਸੋਹਣਾ ਲੱਗ ਰਿਹਾ ਆ। ਅੱਗੇ ਅੱਗੇ ਇੰਸਪੈਕਸ਼ਨ ਸਟੇਸ਼ਨ ਵੀ ਆਉਣਾ ਆ, ਉਹ ਜਿਹੜਾ ਪੁੱਛ ਐਗਰੀਕਲਚਰ ਇੰਸਪੈਕਸ਼ਨ ਸਟੇਸ਼ਨ। ਅਤੇ ਆਪਣੇ ਕਹਿੰਦਾ US ਮੇਲ ਆ, ਕੋਈ ਟੈਨਸ਼ਨ ਹੀ ਨਹੀਂ ਹੈਗਾ, ਜਾਓ ਉਹਦਾ ਉੱਦਾਂ ਵੀ ਤੁਹਾਨੂੰ ਪਤਾ ਕਿੱਦਾਂ ਦਾ ਚੈੱਕ ਕਰਦੇ ਆ, ਲਿਖਿਆ ਆ ਹੀ ਹੈ ਨਾ ਹੁਣੀ। ਸੋ ਮੈਂ ਕਿਹਾ ਤੁਹਾਨੂੰ ਇੱਕ ਵਾਈਡ ਵਿਊ ਦਿਖਾਵਾਂ ਇੱਥੇ ਦਾ ਕੀ ਆ ਯਾਰ। ਇੱਥੇ ਕਿੰਨਾ ਘੈਂਟ ਟਾਈਮ ਲੈਪਸ ਆਉਣਾ, ਜੇ ਲੈਣਾ ਹੋਵੇ ਤਾਂ ਟਾਈਮ ਲੈਸ ਬਾਹਲਾ ਹੀ ਗਾਟਰ ਆਊਗਾ, ਬਾਹਲਾ ਹੀ ਇਸ਼ਕ ਆਉਣਾ, ਇਸ਼ਕ ਬਹੁਤ ਸੋਹਣਾ ਆ ਯਾਰ, ਲਵ ਇਟ। ਆਪਕੋ ਕੈਸਾ ਲੱਗ ਰਿਹਾ ਹੈ ਗਾਈਜ਼, ਬਤਾਨਾ ਜ਼ਰੂਰ। ਉਹ ਥੱਲੇ ਟਰੱਕਾਂ ਦੀ ਡਾਰ ਦੇਖੋ ਕਿੱਦਾਂ ਹੁੰਦੀ ਆ, ਲੈਂਦਾ ਬਣਾ ਬਣਾ ਕੇ ਸੁਣੀ, ਹੌਲੀ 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 ਟਿਕਟ ਨਾ ਲੈ ਲਈ ਕੈਲੀਫੋਰਨੀਆ ਪੜਦੇ। ਆਹ ਦੇਖੋ ਲੱਗਾ ਸਾਈਨ, 55 ਮਾਈਲ ਦਾ ਜ਼ੋਨ ਆ ਸਾਰਾ ਹੀ ਟਰੱਕਾਂ ਲਈ। ਅੱਜ ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ, ਅੱਜ ਰਾਤ ਨੂੰ ਐਡਿਟ ਕਰਾਂਗੇ ਸੌਣ ਵੇਲੇ, ਅਤੇ ਰਾਤ ਨੂੰ ਮਤਲਬ ਸਵੇਰੇ ਕੱਲ੍ਹ ਨੂੰ। ਅੱਜ ਆਪਾਂ 2 ਵਜੇ ਜੇ ਉੱਥੇ ਪਹੁੰਚ ਗਏ, ਆਪਣੀ ਕੱਲ੍ਹ ਨੂੰ ਬੁੱਕ ਚੱਲ ਪੈਣੀ ਆ 12 ਕੁ ਵਜੇ, ਪਰ ਆਪਾਂ ਚੱਲਣਾ ਉਹੀ 12 ਕੁ ਵਜੇ ਚੱਲਾਂਗੇ ਆਰਾਮ ਨਾਲ, ਕਿਉਂਕਿ 2 ਕੁ ਵਜੇ ਆਪਾਂ ਪਹੁੰਚ ਜਾਣਾ ਉੱਥੇ ਮੈਨੂੰ ਲੱਗਦਾ। ਬਾਕੀ ਕੁਛ ਕਹਿ ਨਹੀਂ ਸਕਦੇ, ਟ੍ਰੈਫਿਕ ਸਕੇਲ ਐਨੀਥਿੰਗ ਹੈਪਨ ਦੈਨ ਵੀ ਵਿਲ ਲੈਟ ਯੂ ਨੋ ਗਾਈਸ, ਕਿਆ ਪਲੈਨ ਹੈ ਆਗੇ ਕਾ। ਹਮ ਤੋ ਸੋਚ ਕਰ ਹੀ ਜਾ ਸਕਤੇ ਹੈ, ਆਗੇ ਤੋ ਪਤਾ ਨਹੀਂ ਕਿਆ ਹੋਗਾ ਗਾਈਸ। ਪਰ ਯਾਰ ਬੱਦਲ ਬਹੁਤ ਸੋਹਣੇ ਲੱਗ ਰਹੇ ਆ ਨਾ, ਵਿੱਚ ਹੀ ਕਾਲੇ ਬੱਦਲ ਆ, ਵਿੱਚ ਹੀ ਚਿੱਟੇ ਬੱਦਲ ਆ, ਕਿਤੇ ਵੀ ਮੀਂਹ ਸ਼ੁਰੂ ਹੋ ਜਾਂਦਾ, ਕਿਤੇ ਵੀ ਨੋਰਮਲ ਹੋ ਜਾਂਦਾ। ਲੋ ਵੀ ਆ ਗਿਆ, ਆ ਗਏ ਆਪਾਂ, ਔਰ ਵਹੀਕਲ ਪ੍ਰਪੇਅਰ ਟੂ ਸਟਾਪ। ਮੈਂ ਜੈਸਾ ਮੈਨੂੰ ਆਹ ਵਿਊ ਬੜਾ ਸੋਹਣਾ ਲੱਗਦਾ ਯਾਰ, ਬੱਦਲ ਕਿੰਨੇ ਸੋਹਣੇ ਲੱਗਦੇ ਪਏ ਆ, ਟੂ ਮੱਚ ਨਾਈਸ। ਉਹ ਘਰ ਵੀ ਆ ਇੱਥੇ, ਇੱਥੇ ਵੀ ਕਾਫੀ, ਇੱਥੇ ਕਾਫੀ ਸਨੋਅ ਪੈਂਦੀ ਆ, ਮੈਂ ਕਾਫੀ ਦੇਖੀ ਯਾਰ ਜਿੰਨੀ ਵਾਰੀ ਆਇਆ ਇੱਥੇ, ਚੰਗੀ ਸਨੋਅ ਦੇਖੀ। ਪੀਟਰ ਪੈਂਟ
ਮੈਟਲ ਟਿਆ ਲੱਗਦਾ ਇੱਕੋ ਬੰਦਿਆਂ ਦੇ ਸਲਾਂਸਰ ਦਾ ਦੋਵਾਂ ਦੇ ਕਾਲੇ ਆ ਪਤਾ ਨਹੀਂ ਇੱਕੋ ਆ ਕਿ ਨਹੀਂ ਹੈਗੇ ਕੈਲੀਫੋਰਨੀਆ ਦੇ ਹੀ ਆ ਆ ਕਲਰ ਕਿੰਨਾ ਸੋਹਣਾ ਲੱਗਦਾ ਪਿਆ ਯਾਰ ਰਾਈਟ ਹੈਂਡ ਸਾਈਡ 'ਤੇ ਐਡ ਪੀਟਰ ਬੈਲ ਦਾ ਟੂ ਮੱਚ ਨਾਈਸ ਇਹ ਹੈਗਾ ਆ ਹੌਰਨਬਰੁੱਕ ਐਗਰੀਕਲਚਰ ਇੰਸਪੈਕਸ਼ਨ ਸਟੇਸ਼ਨ पास कोई बिल ऑफ लेडिंग नहीं है ऑल ड्राइवर इन प्रेजेंट ईयर बिल ऑफ लेडिंग हाय यूएस मेल थैंक यू हैव अ गुड वन इतना सा काम है यहाँ का यहाँ से क्लियर हो गए अब हमें 735 नंबर पर पड़ेगी एक स्केल वो स्केल अगर हम टाप गए तो आगे सारा कुछ खुशल मंगल हो जाएगा काम बढ़िया बढ़िया हो जाएगा भाई मर्ज कर लो हाईवे दे उत्ते एक ही लद्दी लिया दे यार कितना सोना यार इश्क आवाज आएगी नहीं आवाज है नहीं की ਪਤਾ ਨਹੀਂ ਜਾਂ ਸੁਣੀ ਨਹੀਂ ਆਹ ਦੂਜਾ ਦੋਨੇ ਇਕੱਠੇ ਹੀ ਆ ਖਿੱਚ ਲਾ ਜਾ ਮੈਨੂੰ ਵਾਲਾਂ ਦੇ ਆਪਾਂ ਹੁਣ ਬ੍ਰੇਕ ਮਾਰਨੀ ਪੈਣੀ ਯਾਰ ਸਾਹਿਬ ਮੇਰਾ ਨਾ ਉੱਧਰਲਾ ਜਿਹੜਾ ਕਰਟਨ ਆ ਉਹ ਅੱਗੇ ਨੂੰ ਆ ਗਿਆ ਉਹਨੇ ਮੇਰਾ ਸਾਈਡ ਮਿਰਰ ਕਵਰ ਕਰ ਦੇਣਾ ਦੋ ਕੁ ਘੰਟੇ ਤੱਕ ਜੇ ਇੱਕ ਅੱਧੀ ਜ਼ੋਰ ਨਾਲ ਬ੍ਰੇਕ ਲੱਗ ਗਈ ਸੋ ਆਪਾਂ ਕਿਤੇ ਬ੍ਰੇਕ ਮਾਰਦੇ ਹਾਂ ਨਾਲੇ ਉਹਨੂੰ ਸੈੱਟ ਕਰਦੇ ਹਾਂ ਅੱਗੇ ਰੈਸਟ ਏਰੀਆ ਹੋਣਾ ਉੱਥੇ ਰੋਕਦੇ ਹਾਂ ਆਰਾਮ ਨਾਲ ਇਹਨੂੰ ਸੈੱਟ ਕਰਨਾ ਪੈਣਾ ਯਾਰ ਕਿਉਂਕਿ ਸਾਈਡ ਮਿਰਰ ਅੱਧਾ ਕਵਰ ਹੋ ਗਿਆ ਆ ਅਤੇ ਅੱਗੇ ਪੈਣੀ ਆ ਸਕੇਲ ਜੇ ਉਹ ਸਕੇਲ ਵਾਲਿਆਂ ਨੇ ਇੱਦਾਂ ਦੇਖ ਲਿਆ ਤਾਂ ਯੂ ਗਾਈਸ ਕੈਨ ਅੰਡਰਸਟੈਂਡ ਕਿਆ ਹੋ ਸਕਦਾ ਹੈ ਬਾਈ ਗਰਮੀ ਹੋ ਗਈ ਇੱਕਦਮ ਹੀ ਯਾਰ ਧੁੱਪ ਦੇਖੋ ਕਿੰਨੀ ਤੇਜ਼ ਆ ਅੱਗੇ ਇੱਕਦਮ ਹੀ ਧੁੱਪ ਐਨ ਮਤਲਬ ਕੜਾਕੇਦਾਰ ਧੁੱਪ ਆ ਗਈ ਯਾਰ ਓ ਮਾਈ ਗੋਡ ਸਵਿਫਟ